ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਨਮਕੀਨ ਗੋਸ਼ਤ ਬਣਾਵਾਂਗੇ। ਪਸ਼ਾਵਰੀ ਸਟਾਈਲ ਵਿੱਚ ਨਮਕੀਨ ਗੋਸ਼ਤ ਬਣਾਉਣਾ ਬਹੁਤ ਆਸਾਨ ਹੈ, ਖਾਣ ਵਾਸਤੇ ਬਹੁਤ ਮਜ਼ੇਦਾਰ ਹੁੰਦਾ ਹੈ ਤੇ ਬਣਾਉਣ 'ਚ ਬਿਲਕੁਲ ਆਸਾਨ ਹੈ ਤੇ ਬਿਲਕੁਲ ਥੋੜ੍ਹੇ ਜਿਹੇ ਸ਼ਾਰਟ ਮਸਾਲਿਆਂ ਨਾਲ ਤਿਆਰ ਹੋ ਜਾਂਦਾ ਹੈ। ਸਭ ਤੋਂ ਪਹਿਲੇ ਬਰਤਨ ਵਿੱਚ ਤੇਲ ਪਾ ਲਓ। ਤੇਲ ਪਾ ਕੇ ਤੈਨੂੰ ਥੋੜ੍ਹਾ ਗਰਮ ਹੋਣ ਦਿਓ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਗੋਸ਼ਤ ਸ਼ਾਮਿਲ ਕਰਾਂਗੇ। ਮੈਂ ਤਕਰੀਬਨ 1.5 ਕਿਲੋ ਗੋਸ਼ਤ ਪਕਾ ਰਿਹਾ। ਗੋਸ਼ਤ ਨੂੰ ਇੱਕ ਦਫਾ ਹਿਲਾ ਦਿਓ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 4 ਚਮਚ ਅਦਰਕ ਦਾ ਪੇਸਟ ਪਾਵਾਂਗੇ ਤੇ 8-10 ਜਵੇ ਲਸਣ ਦੇ ਪਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਹਿਲਾ ਦਿੰਦੇ ਹਾਂ ਤੇ 4-5 ਮਿੰਟ ਇਹਨੂੰ ਇਸੇ ਤਰ੍ਹਾਂ ਹੀ ਭੁੰਨਣਾ ਹੈ। ਮਜ਼ੀਦ ਪਾਣੀ ਨਹੀਂ ਪਾਉਣਾ, ਆਪਣੇ ਹੀ ਪਾਣੀ 'ਚ ਇਹਨੂੰ ਭੁੰਨਣਾ ਹੈ। ਗੋਸ਼ਤ ਦਾ ਰੰਗ ਥੋੜ੍ਹਾ ਜਿਹਾ ਬਦਲ ਗਿਆ ਹੈ, 4-5 ਮਿੰਟ ਹੋ ਗਏ। ਹੁਣ ਅਸੀਂ ਇਹਦੇ ਵਿੱਚ ਟਮਾਟਰ ਬਾਰੀਕ ਕੱਟ ਕੇ ਸ਼ਾਮਿਲ ਕਰਦੇ ਹਾਂ ਤੇ ਨਾਲ ਲੰਬੀਆਂ ਲੰਬੀਆਂ ਕੱਟ ਕੇ 4-5 ਮਿਰਚਾਂ ਸ਼ਾਮਿਲ ਕਰ ਲੈਂਦੇ ਹਾਂ। ਹੁਣ ਅਸੀਂ ਇਹਦੇ ਵਿੱਚ 1 ਚਮਚ ਨਮਕ ਦਾ ਪਾ ਲੈਂਦੇ ਹਾਂ, 1 ਚਮਚ ਤੁਸੀਂ ਕਾਲੀ ਮਿਰਚ ਪਾ ਲਓ ਤੇ ਨਾਲ 1 ਚਮਚ ਜ਼ੀਰਾ ਪਾਊਡਰ ਪਾ ਲਓ। ਬਸ ਹੋਰ ਕੋਈ ਮਸਾਲਾ ਨਹੀਂ ਪਾਉਣਾ। ਇਹ 3 ਮਸਾਲਿਆਂ ਦੇ ਵਿੱਚ ਹੀ ਸਾਡਾ ਨਮਕੀਨ ਗੋਸ਼ਤ ਬਹੁਤ ਬਿਹਤਰੀਨ, ਬਹੁਤ ਮਜ਼ੇਦਾਰ ਬਣ ਜਾਏਗਾ। ਸਾਰੇ ਮਸਾਲੇ ਅੱਛੀ ਤਰ੍ਹਾਂ ਹੱਲ ਕਰਕੇ ਤੇ 8-10 ਮਿੰਟ ਇਹਨੂੰ ਭੁੰਨਾਂਗੇ। ਜਿਹੜੇ ਦੋਸਤ ਮੇਰੇ ਚੈਨਲ 'ਤੇ ਨਵੇਂ ਆਏ ਆ ਤੇ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਜ਼ਰੂਰ ਕਰ ਦੇਣ। ਗੋਸ਼ਤ ਸਾਡਾ ਕਾਫੀ ਭੁੱਜ ਗਿਆ। ਹੁਣ ਤਕਰੀਬਨ 2 ਗਲਾਸ 2.5 ਗਲਾਸ ਪਾਣੀ ਦੇ ਪਾ ਕੇ ਤੇ ਦਰਮਿਆਨੀ ਅੱਗ 'ਤੇ ਇਹਨੂੰ ਅਸੀਂ 40-45 ਮਿੰਟ ਪਕਾਉਣਾ ਹੈ। 40-45 ਮਿੰਟ 'ਚ ਇਨਸ਼ਾਅੱਲਾ ਸਾਡਾ ਗੋਸ਼ਤ ਗਲ ਵੀ ਜਾਏਗਾ ਤੇ ਪਾਣੀ ਵੀ ਖੁਸ਼ਕ ਹੋ ਜਾਏਗਾ। ਦਰਮਿਆਨੀ ਅੱਗ 'ਤੇ ਤੁਸੀਂ ਢੱਕਣ ਦੇ ਕੇ ਇਹਨੂੰ ਪਕਣ ਦਿਓ। ਦਰਮਿਆਨ 'ਚ 2-1 ਦਫਾ ਤੁਸੀਂ ਇਹਨੂੰ ਹਿਲਾ ਵੀ ਦੇਣਾ ਹੈ। ਸਾਡੇ ਗੋਸ਼ਤ ਦਾ ਪਾਣੀ ਖੁਸ਼ਕ ਹੋਣਾ ਸ਼ੁਰੂ ਹੋ ਗਿਆ ਤੇ ਗੋਸ਼ਤ ਗਲ ਵੀ ਕਾਫੀ ਗਿਆ ਹੈ। ਬਹੁਤ ਪਿਆਰੀ ਖੁਸ਼ਬੂ ਆ ਰਹੀ ਹੈ। ਸਾਡੇ ਗੋਸ਼ਤ ਨੇ ਦੇਖੋ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ। ਥੋੜ੍ਹਾ ਜਿਹਾ ਹਰਾ ਧਨੀਆ ਗਾਰਨਿਸ਼ ਕਰੋ ਤੇ ਨਮਕੀਨ ਗੋਸ਼ਤ ਬਿਲਕੁਲ ਤਿਆਰ ਹੋ ਗਿਆ। ਤੇ ਡਿਸ਼ ਆਊਟ ਕਰੋ ਤੇ ਸਰਵ ਕਰੋ। ਮੇਰੀ ਵੀਡੀਓ ਅੱਛੀ ਲੱਗੀ ਹੋਵੇ ਤੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ। ਨਾਲੇ ਕਮੈਂਟਸ ਬਾਕਸ ਵਿੱਚ ਆਪਣੇ ਖਿਆਲਾਂ ਦਾ ਇਜ਼ਹਾਰ ਵੀ ਕਰਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕੈਸੀ ਲੱਗੀ। ਕੋਈ ਮਸ਼ਵਰਾ ਹੋਵੇ ਤਾਂ ਉਹ ਵੀ ਜ਼ਰੂਰ ਦਿਆ ਕਰੋ। अस्सलाम वालेकुम।